ਤੁਸੀਂ ਜਿਨ੍ਹਾਂ ਨੂੰ ਹਰਾਇਆ ਸੁਸ਼ੀਲ ਰਿੰਕੂ ਹੋਣਾ ਨੂੰ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾ ਕੇ ਔਰ ਉਸ ਤੋਂ ਬਾਅਦ ਫਿਰ ਹੁਣ ਟਿਕਟ ਦਿੱਤੀ, ਉਹਨਾਂ ਦੇ ਹੱਕ ਦੇ ਵਿੱਚ ਵੋਟ ਪੋਲ ਕਰਨ ਜਾ ਰਹੇ ਹੋ? ਨਹੀਂ, ਉਹਨਾਂ ਨੂੰ ਖਦਸ਼ਾ ਸੀਗਾ, ਕਹਿੰਦੇ ਬੂਥ ਕੈਪਚਰ ਨਹੀਂ ਕਰੂਗੀ ਆਮ ਆਦਮੀ ਪਾਰਟੀ। ਡੰਗੂਰਾਲ ਸਾਹਿਬ, ਮਾਹੌਲ ਕੀ ਕਹਿੰਦਾ ਹੁਣ ਤੱਕ ਦਾ, ਕਿਉਂਕਿ ਵੋਟਿੰਗ ਸ਼ੁਰੂ ਹੋ ਗਈ ਹੈ, ਇਸ ਘੜੀ ਦਾ ਇੰਤਜ਼ਾਰ ਹੋ ਰਿਹਾ ਸੀ? 2022 ਦੇ ਵੀ ਲੋਕਾਂ ਨੇ ਬਦਲਾਅ ਲਿਆਂਦਾ, 90 ਸੀਟਾਂ ਦਿੱਤੀਆਂ ਪੰਜਾਬ 'ਚ, ਉਹ ਲੋਕ ਹਰਾਏ ਜਿਹਨਾਂ ਲੋਕਾਂ ਤੋਂ ਉਮੀਦ ਨਹੀਂ ਸੀ। ਇਸ ਕਰਕੇ ਇਹ ਸਿਆਸਤ ਹੈ, ਸਿਆਸਤ ਦੇ ਵਿੱਚ ਕਈ ਵਾਰ ਉਹ ਚੀਜ਼ ਹੁੰਦੀ ਜਿਹੜੀ ਨਹੀਂ ਕਦੇ ਦੇਖੀ ਹੁੰਦੀ। ਸਾਨੂੰ ਕਿਸੇ ਤਰੀਕੇ ਦੀ ਕੋਈ ਲੜਾਈ ਝਗੜਾ ਕਰਨ ਦੀ ਲੋੜ ਨਹੀਂ। ਮੈਂ ਸਾਰੇ ਵੋਟਰ ਸਪੋਰਟਰ ਨੂੰ ਅਪੀਲ ਕਰਾਂਗਾ, ਅਸੀਂ ਸ਼ਾਂਤੀਪੂਰਨ ਇਲੈਕਸ਼ਨ ਲੜਨਾ, ਇਲੈਕਸ਼ਨ ਅਸੀਂ ਜਿੱਤੇ ਪਏ ਹਾਂ, ਇਹ ਸਾਡੀ ਜਿੱਤ ਜਿਹੜੀ 13 ਤਰੀਕ ਨੂੰ ਤੈਅ ਹੈ। ਅੱਜ ਮੈਂ 13 ਮਹੀਨੇ ਦੇ ਕੰਮ ਨੂੰ ਵੋਟ ਦੇਣ ਜਾ ਰਿਹਾ, ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੋਟ ਦੇਣ ਜਾ ਰਿਹਾ। ਜਲੰਧਰ ਜ਼ਿਮਨੀ ਚੋਣ ਹੋ ਰਹੀ ਹੈ, ਵੋਟਿੰਗ ਹੋ ਰਹੀ ਹੈ ਔਰ ਵੱਧ ਚੜ੍ਹ ਕੇ ਵੋਟਰ ਹਿੱਸਾ ਲੈ ਰਹੇ ਆ। ਸ਼ੀਤਲ ਅੰਗਰਾਲ ਸਾਡੇ ਨਾਲ ਨੇ, ਸੁਸ਼ੀਲ ਰਿੰਕੂ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਔਰ ਸ਼ੀਤਲ ਅੰਗਰਾਲ ਕੀ ਕਹਿ ਰਹੇ ਨੇ, ਗੱਲਬਾਤ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਨੇ, ਵੈਸੇ ਤਾਂ ਧੁਰ ਵਿਰੋਧੀ ਸੀ ਪਰ ਇਕੱਠਿਆਂ ਸਾਰਥੀ ਬਣ ਕੇ ਸ਼ੀਤਲ ਅੰਗਰਾਲ ਨਜ਼ਰ ਆਏ ਰਿੰਕੂ ਹੋਣਾ ਦੇ। ਅੰਗਰਾਲ ਸਾਹਿਬ, ਮਾਹੌਲ ਕੀ ਕਹਿੰਦਾ ਹੁਣ ਤੱਕ ਦਾ, ਕਿਉਂਕਿ ਵੋਟਿੰਗ ਸ਼ੁਰੂ ਹੋ ਗਈ ਹੈ, ਇਸ ਘੜੀ ਦਾ ਇੰਤਜ਼ਾਰ ਹੋ ਰਿਹਾ ਸੀ, ਚੋਣ ਪ੍ਰਚਾਰ ਬਹੁਤ ਹੋਇਆ, ਸਾਰੀਆਂ ਚੀਜ਼ਾਂ ਹੋਈਆਂ, ਪਰ ਮਾਹੌਲ ਹੁਣ ਕੀ ਨਜ਼ਰ ਆ ਰਿਹਾ? ਮੈਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ, ਲੋਕਾਂ ਨੇ ਜਿਹੜੇ ਸਾਨੂੰ ਪਿਛਲੇ ਕਾਫੀ ਦਿਨਾਂ ਤੋਂ ਸਾਨੂੰ ਜੋ ਮੌਕਾ ਦਿੱਤਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਨੈਸ਼ਨਲ ਕਵੀਨ ਅਰਵਿੰਦ ਕੇਜਰੀਵਾਲ ਜਲੰਧਰ ਦੇ ਲੋਕਾਂ ਨਾਲ ਮਿਲੇ, ਲੋਕਾਂ ਨਾਲ ਬਹੁਤ ਹੀ ਪਿਆਰ ਦਿੱਤਾ, ਉਸ ਪਿਆਰ ਦਾ ਜੋ ਨਤੀਜਾ ਹੈ, ਜੋ 10 ਮਈ ਨੂੰ ਲੋਕ ਇੰਤਜ਼ਾਰ ਕਰ ਰਹੇ ਸੀ, 10 ਮਈ ਆ ਚੁੱਕੀ ਹੈ। ਜਿਹੜੀ ਵੋਟਿੰਗ ਹੈ, ਸਵੇਰੇ ਲੋਕ ਸਵੇਰੇ 7:30 ਵਜੇ ਲਾਈਨਾਂ 'ਚ ਲੱਗ ਗਏ। ਮੈਂ ਸਵੇਰੇ ਉੱਠ ਕੇ ਪਹਿਲੇ ਦੇਖ ਰਿਹਾ, ਕਿਉਂਕਿ ਸਾਰੇ ਬੂਥ ਲਗਵਾਉਣ ਗਿਆ ਸੀ, ਮੈਂ ਦੇਖਿਆ 7:30 ਵਜੇ ਲੋਕ ਵੋਟਿੰਗ ਪੋਲ ਦੇ ਬਾਹਰ ਖੜ੍ਹੇ ਹੋ ਗਏ ਜਾ ਕੇ। ਇਹਦਾ ਮਤਲਬ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਜਲਦ ਤੋਂ ਜਲਦ ਵੋਟ ਪਾਈਏ ਅਤੇ ਆਪਣੇ ਹਲਕੇ ਦੇ ਜਿਹੜੇ ਨੁਮਾਇੰਦੇ ਨੂੰ ਚੁਣ ਕੇ ਭੇਜੀਏ, ਲੋਕ ਸਭਾ 'ਚ ਜਾ ਕੇ ਜਿਹੜੀ ਸਾਡੀ ਆਵਾਜ਼ ਬਣ ਕੇ ਉਹ ਜਿਹੜੀ ਬੋਲੇ। ਵੋਟ ਪਾਉਣ ਚੱਲੇ ਹੁਣ? ਬਿਲਕੁਲ ਜੀ, ਤਾਂ ਧੁਰ ਵਿਰੋਧੀ ਸੀਗੇ ਪਰ ਸਮੀਕਰਨ ਦੇਖੋ ਕਿਵੇਂ ਦੇ ਕਿਵੇਂ ਬਣ ਗਏ। ਤੁਸੀਂ ਜਿਨ੍ਹਾਂ ਨੂੰ ਹਰਾਇਆ ਸੁਸ਼ੀਲ ਰਿੰਕੂ ਹੋਣਾ ਨੂੰ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾ ਕੇ ਔਰ ਉਸ ਤੋਂ ਬਾਅਦ ਫਿਰ ਹੁਣ ਟਿਕਟ ਦਿੱਤੀ, ਉਹਨਾਂ ਦੇ ਹੱਕ ਦੇ ਵਿੱਚ ਵੋਟ ਪੋਲ ਕਰਨ ਜਾ ਰਹੇ ਹੋ? ਬਿਲਕੁਲ ਜਾ ਰਿਹਾ, ਮੈਂ ਆਪਣੀ ਪਾਰਟੀ ਦੇ 13 ਮਹੀਨੇ ਜਿਹੜੇ ਕੰਮ ਹੈ ਉਹ 'ਤੇ ਵੋਟ ਪਾਉਣ ਜਾ ਰਿਹਾ। ਮੈਂ ਜਿਹੜੀ ਮੇਰੀ ਪਾਰਟੀ ਨੇ 13 ਮਹੀਨੇ ਲੋ ਪੰਜਾਬ ਦੇ ਲੋਕਾਂ ਨੂੰ ਜੋ ਵਾਅਦੇ ਉਹ ਗਰੰਟੀਆਂ ਦਿੱਤੀਆਂ ਸੀ ਉਹਨੂੰ ਪੂਰਾ ਕੀਤੀਆਂ, ਇੱਕ ਇੱਕ ਕਰਕੇ ਅਸੀਂ ਹਰ ਚੀਜ਼ ਨੂੰ ਪੂਰਾ ਕਰ ਰਹੇ ਹਾਂ। ਅੱਜ ਮੈਂ 13 ਮਹੀਨੇ ਦੇ ਕੰਮ ਨੂੰ ਵੋਟ ਦੇਣ ਜਾ ਰਿਹਾ, ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੋਟ ਦੇਣ ਜਾ ਰਿਹਾ, ਅੱਜ ਗਰੀਬਾਂ ਦੇ ਹੱਕਾਂ ਦੀ ਲੜਾਈ ਲੜਨ ਦੇ ਲਈ ਜਿਹੜੀ ਆਵਾਜ਼ ਲੋਕ ਸਭਾ 'ਚ ਗੂੰਜੇਗੀ ਅੱਜ ਮੈਂ ਉਹਨੂੰ ਵੋਟ ਦੇਣ ਜਾ ਰਿਹਾ। ਪਰ ਉਹ ਜਿਹੜੀਆਂ ਚੀਜ਼ਾਂ ਗਰਾਊਂਡ ਦੇ ਉੱਪਰ ਹੁਣ ਅੱਜ ਕੱਲ੍ਹ ਰਿਊਮਰ ਕਹਿ ਲਓ ਜਾਂ ਜੋ ਵੀ ਕਹਿ ਲਓ, ਉਹ ਕਹਿੰਦੇ ਇੱਕ ਦੂਜੇ ਦੇ ਧੁਰ ਵਿਰੋਧੀ ਇਕੱਠੇ ਕਿਵੇਂ ਹੋ ਸਕਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲ ਰਹੀਆਂ ਨੇ। ਇਹ ਜਿਹੜੀ ਇਹ ਸਮੇਂ ਦੇ ਮੁਤਾਬਕ ਬਦਲਾਅ ਹੈ, ਕਿਉਂਕਿ 2022 ਦਾ ਜਿਹੜਾ ਬਦਲਾਅ ਸੀ ਨਾ ਉਹ ਵੀ ਕੁਛ ਹੀ ਦਿਨਾਂ ਦੇ ਵਿੱਚ ਆਇਆ। 2022 ਦੇ ਵੀ ਲੋਕਾਂ ਨੇ ਬਦਲਾਅ ਲਿਆਂਦਾ, 90 ਸੀਟਾਂ ਦਿੱਤੀਆਂ ਪੰਜਾਬ 'ਚ, ਉਹ ਲੋਕ ਹਰਾਏ ਜਿਹਨਾਂ ਲੋਕਾਂ ਤੋਂ ਉਮੀਦ ਨਹੀਂ ਸੀ। ਇਸ ਕਰਕੇ ਇਹ ਸਿਆਸਤ ਹੈ, ਸਿਆਸਤ ਦੇ ਵਿੱਚ ਕਈ ਵਾਰ ਉਹ ਚੀਜ਼ ਹੁੰਦੀ ਹੈ ਜਿਹੜੀ ਨਹੀਂ ਕਿ ਦੇਖੀ ਹੁੰਦੀ, ਪਰ ਅੱਜ ਅਸੀਂ ਲੋਕ ਜੋ ਲੋਕਾਂ ਦਾ ਭਲਾ, ਜੋ ਸਮਾਜ ਦਾ ਭਲਾ, ਜੋ ਲੋਕਾਂ ਨੂੰ ਲੋਕਤੰਤਰ 'ਚ ਚਾਹੀਦਾ ਉਹ ਦਵਾ ਸਕੀਏ, ਉਹਦੇ ਲਈ ਆਵਾਜ਼ ਬੁਲੰਦ ਕਰਨ ਦੇ ਲਈ ਸਾਨੂੰ ਕਿਸੇ ਦੀ ਜ਼ਰੂਰਤ ਪਵੇ ਆਪਾਂ ਹੱਥ ਫੜਨ ਨੂੰ ਤਿਆਰ ਬੈਠੇ ਹਾਂ। ਬਾਕੀ ਥਾਵਾਂ 'ਤੇ ਅਸੀਂ ਦੇਖਿਆ 92 ਸੀਟਾਂ ਜਦੋਂ ਜਿੱਤੀਆਂ ਆਮ ਆਦਮੀ ਪਾਰਟੀ ਨੇ, ਤਾਂ ਦੁਆਬਾ ਕਮਜ਼ੋਰ ਸੀਗਾ, ਪਰ 1 ਸਾਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਜਿਹੜਾ ਵਿਰੋਧ ਤਾਂ ਵਧੀ ਹੋਏਗੀ ਜਾਂ ਸਰਕਾਰ ਦੇ ਕੰਮ ਕਾਜਾਂ ਤੋਂ ਲੋਕ ਦੁਆਬੇ ਦੇ ਪ੍ਰਭਾਵਿਤ ਹੋ ਕੇ ਇਸ ਵਾਰ ਵੋਟ ਪੋਲ ਕਰਨਗੇ? ਲੋਕਾਂ ਨੇ 13 ਮਹੀਨੇ ਪਹਿਲੇ ਲੋਕਾਂ ਨੂੰ ਕਈ ਵਾਰ ਨਹੀਂ ਵਿਸ਼ਵਾਸ ਸੀ, ਇਸ ਕਰਕੇ ਦੁਆਬੇ ਦੇ ਲੋਕਾਂ ਨੇ ਜਿਹੜਾ ਮੌਕਾ ਹੈ ਉਹ ਨਹੀਂ ਦਿੱਤਾ, ਕਈ ਸੀਟਾਂ ਨੇ ਸਾਨੂੰ ਨਹੀਂ ਜਿੱਤ ਪ੍ਰਾਪਤ ਹੋਈ, ਪਰ ਦੁਆਬੇ ਦੇ ਲੋਕਾਂ ਜਾਣ ਚੁੱਕੇ ਆ। 13 ਮਹੀਨੇ ਦਾ ਜੋ ਕੰਮ ਹੈ, ਜੋ ਮੁੱਖ ਮੰਤਰੀ ਨੇ ਜੋ ਵਾਅਦੇ ਕੀਤੇ, ਜੋ ਇਲਾਕੇ ਦੇ ਲੋਕਲ MLA ਨੇ, ਲੋਕਲ ਸਾਡੇ ਜਿਹੜੇ ਹਲਕਾ ਇੰਚਾਰਜ ਆ, ਉਹ ਜਿਸ ਜਿਹੜੀ ਕੰਪੇਨਿੰਗ ਕਰਦੇ ਸੀ, ਜਿਹੜੇ ਵਾਅਦੇ ਦੇ, ਅੱਜ ਮੁਹੱਲਾ ਕਲੀਨਿਕ ਦਾ ਜੇ ਬੈਨੀਫਿਟ ਮਿਲ ਰਿਹਾ, ਉਹਦੇ ਵਿੱਚ ਕਿਸੇ ਨੂੰ ਇਹ ਨਹੀਂ ਪੁੱਛਿਆ ਜਾ ਰਿਹਾ ਕਿ ਤੂੰ ਕਿਹੜੀ ਪਾਰਟੀ ਨੂੰ ਵੋਟ ਪਾਈ ਹੈ, ਕਿਹੜੀ ਜਾਤ ਨੂੰ ਬਿਲੋਂਗ ਕਰਦਾ। ਅੱਜ ਜਿਹੜਾ ਆਮ ਆਦਮੀ ਨੂੰ, ਆਮ ਇਨਸਾਨ ਨੂੰ ਮੁਹੱਲਾ ਕਲੀਨਿਕ ਦਾ ਬੈਨੀਫਿਟ ਮਿਲ ਰਿਹਾ। ਅੱਜ ਮੈਂ 0 ਬਿੱਲ ਦੀ ਗੱਲ ਕਰਾਂ, ਅੱਜ ਉਹਨਾਂ ਲੋਕਾਂ ਦਾ 0 ਬਿੱਲ ਆ ਰਿਹਾ ਜਿਨ੍ਹਾਂ ਨੇ ਕਦੀ ਸੋਚਿਆ, ਜਿਨ੍ਹਾਂ ਲੋਕਾਂ ਨੇ ਕਦੀ ਸ਼ਾਇਦ ਆਮ ਆਦਮੀ ਪਾਰਟੀ ਵੋਟ ਨਹੀਂ ਦਿੱਤੀ ਸੀ, ਪਰ ਅੱਜ ਉਹ ਲੋਕ 0 ਬਿੱਲ ਦਾ ਬੈਨੀਫਿਟ ਲੈ ਰਹੇ ਆ। ਇੱਦਾਂ ਦੇ ਲੋਕ ਅੱਜ ਮੈਨੂੰ ਲੱਗਦਾ ਕਿ ਜਿਹੜੀ 10 ਮਈ ਨੂੰ ਇਤਿਹਾਸ ਰਚਣਗੇ, ਜਿਹੜੀ ਇਤਿਹਾਸੀ ਵੋਟ ਦੇ ਕੇ ਸੁਸ਼ੀਲ ਕੁਮਾਰ ਰਿੰਕੂ ਦੇ ਹੱਕ ਦੇ ਵਿੱਚ। ਨਹੀਂ, ਉਹਨਾਂ ਨੂੰ ਖਦਸ਼ਾ ਸੀਗਾ, ਕਹਿੰਦੇ ਬੂਥ ਕੈਪਚਰ ਨਹੀਂ ਕਰੂਗੀ ਆਮ ਆਦਮੀ ਪਾਰਟੀ। ਸਾਨੂੰ ਕਿਸੇ ਤਰੀਕੇ ਦੀ ਕੋਈ ਲੜਾਈ ਝਗੜਾ ਕਰਨ ਦੀ ਲੋੜ ਨਹੀਂ। ਮੈਂ ਸਾਰੇ ਵੋਟਰ ਸਪੋਰਟਰ ਨੂੰ ਅਪੀਲ ਕਰਾਂਗਾ, ਅਸੀਂ ਸ਼ਾਂਤੀਪੂਰਨ ਇਲੈਕਸ਼ਨ ਲੜਨਾ, ਇਲੈਕਸ਼ਨ ਅਸੀਂ ਜਿੱਤੇ ਪਏ ਹਾਂ, ਇਹ ਸਾਡੀ ਜਿੱਤ ਜਿਹੜੀ 13 ਤਰੀਕ ਨੂੰ ਤੈਅ ਹੈ। ਇਸ ਕਰਕੇ ਉਹ ਜਿਹੜੇ ਦੂਜੀਆਂ ਲੋਕਾਂ ਜਿਹੜੀ ਵਿਰੋਧੀ ਪਾਰਟੀ, ਉਹਨਾਂ ਦੇ ਕੋਲ ਸਿਰਫ ਤੋਂ ਸਿਰਫ ਕੁਛ ਨਹੀਂ ਹੈ, ਇੱਕ ਸਿਰਫ ਤੋਂ ਸਿਰਫ ਪੰਜਾਬ ਦਾ ਜਾਂ ਜਲੰਧਰ ਦਾ ਲੋਕ ਸਭਾ ਦਾ ਮਾਹੌਲ ਖਰਾਬ ਕਰਨ ਤੋਂ ਇਲਾਵਾ ਉਹਨਾਂ ਕੋਲ ਆਏ ਦਿਨ ਨਵਾਂ ਬਿਆਨ ਦੇਣ ਤੋਂ ਇਲਾਵਾ ਕੋਈ ਗੱਲ ਨਹੀਂ ਹੈ। ਪੰਜਾਬ ਦੇ ਹਿੱਤ ਦੇ ਵਿੱਚ ਆਵਾਜ਼ ਕੋਈ ਵੀ ਉਹਨਾਂ ਦਾ ਕੈਂਡੀਡੇਟ ਬੁਲੰਦ ਨਹੀਂ ਕਰ ਰਿਹਾ। 2019 ਦੇ ਵਿੱਚ ਦੇਖੀਏ ਤਾਂ 4th ਨੰਬਰ 'ਤੇ ਆਏ ਸੀ ਤੁਹਾਡੇ ਕੈਂਡੀਡੇਟ,
सुशील रिंकू ही जितणगे यह दावा आम आदमी पार्टी के वलों किया जा रहा है। तो नाल ही इन्होंने अपील भी की है कि शांतिपूर्ण तरीके दे नाल जो वोटिंग है वो होनी चाहिए है। तो नाल ही आपदे सपोर्टर्स भी कह के किसी भी तरीके का कोई लड़ाई झगड़ा या इस तरह का माहौल ना खराब हो शांति बना के वोट पोल की जाए। नाल ही इन्होंने दावा किया पर देखना जलंधर के लोग कि हक के भुगतते हैं। नतीजे 13 तरीक न आने आम आदमी पार्टी जीती है कांग्रेस जीती है BJP या अकाली दल या सिमरजीत सिंह मान की पार्टी जीती कि पार्टी जीती है किहड़ा कैंडिडेट जीता ये जलंधर के लोग तय करनगे। अज EVM मशीनों के किस्मत बंद हो जाएगी उन्होंने और उस तो बाद पता लगेगा कि 13 तरीक न किहड़े उम्मीदवार की किस्मत खुलती है। कैमरा परसन दविंदर के नाल विक्रम सिंह प्रो पंजाब TV जलंधर।